सत श्री अकाल दोस्तों, मैं तुहाडा अपना कश्मीर सिंह। अज आप जाणांगे पंजाब सिविल सर्विस वॉल्यूम 1 पार्ट 1 इहदा जिहड़ा चैप्टर 2 आ, इहदे विच साडियां जिहड़ियां डेफिनेशन आ उह कवर कीतियां गईआं। ते जिहड़ी इहदी 2.9 आ इह सानूं दसदा कि कैडर की हुंदा है, कैडर की हुंदा है ते कैडर दे आधार ते उत्ते जिहड़ी आ सनारता बनाई जांदी आ उह क्यों बनाई जांदी आ। 2.9 कहिंदा है, ये सानू दसदा है काडर की डेफिनेशन दसदा है। सर्विस का कोई भी भाग आ जिहड़ा उह एक वक्री इकाई दे तौर ते गिणिया मन्निया जांदा है तां एक वक्खरा काडर घोषित कर दिता जांदा है। घोषित क्यों किया जांदा है? क्योंकि हर एक असामी आ, कोई भी असामी आ उहदियां जिहड़ियां जिम्मेवारियां उह वक्खो वक्खरियां हुंदियां है। किसी भी असामी की जिहड़ी जिम्मेवारी आ उह वक्खो वक्खरी हुंदी आ ते असामी नूं जिहड़ा असीं धारण करदे आ तां उहदी जिहड़ी योग्यता है वह भी वक्खो वक्खरी हुंदी आ। जिवें ही किसी असामी की जिहड़ी जिम्मेवारी आ उहदा कामकार वक्खरा हो जांदा, उहदी योग्यता जिहड़ी धारण करन दी योग्यता वक्खरी हो जांदी आ, तां उह इक वक्खरा काडर हो जांदी आ। ते तुसीं दोस्तों देखिआ होणा कि हैडक्वार्टर अते जिहड़ा फील्ड आ इहनां दी जिहड़ी सनारता है उह वक्खो वक्खरी तैयार कीती जांदी। बहुत ज़्यादा जिहड़े डिपार्टमेंट आ विभाग आ उन्हां दे विच जिहड़ा इह कंसैप्ट आ कि हैडक्वार्टर की जिहड़ी सनारता वक्खरी आ ते फील्ड की वक्खरी आ। इह क्यों हुंदा है? क्योंकि हैडक्वार्टर ते फील्ड दे जिहड़े नियम आ उह वक्खो वक्खरे तैयार किए गए आ। जिथे भी किते हैडक्वार्टर ते फील्ड दे जिहड़े नियम आ उह वक्खो वक्खरे तैयार हो गए तां उन्हां दे विच जिहड़ी सनारता है उन्हां दी वक्खो वक्खरी तैयार होवेगी। इसे प्रकार ही तुसीं फील्ड लै लो जो हैडक्वार्टर लै लो, इन्हां दे विच बहुत सारियां जिहड़ियां असामियां हुंदियां। हो सकता है कि जिहड़ी असामी हैडक्वार्टर चा उह फील्ड विच भी होवे, पर क्योंकि जिहड़े इन्हां दे नियम आ उह वक्खरे हो जांदे आ इस दी वजह करके जिहड़ा इह असामियां दी जिहड़ी सनारता जिहड़ी उह वक्खरी तैयार कीती जांदी। ते हो सकदा कि इक ही ग्रेड वे दे विच जां जिवें कि अज्जकल लेवल तैयार करते आपां ने 6वें पे कमीशन दे विच, इक ही लेवल दे विच कई असामियां आए, जिवें सी ग्रुप दे कई असामियां आ जांदियां, डी दियां कई आ जांदियां, जां बी ग्रुप दे कई असामियां आ जांदियां ए दियां, पर ਭਾਵੇਂ ਉਹਨਾਂ ਦਾ ਜਿਹੜਾ ਲੇਵਲ ਆ ਉਹ ਇੱਕ ਹੀ ਕਿਉਂ ਨਾ ਹੋਵੇ, ਪਰ ਜੇਕਰ ਉਹਨਾਂ ਅਸਾਮੀਆਂ ਦਾ ਕੰਮ ਕਰਨ ਦੀ ਜਿਹੜੀ ਜ਼ਿੰਮੇਵਾਰੀ ਵੱਖੋ ਵੱਖਰੀ ਹੋਵੇਗੀ, ਕੰਮ ਕਰਨ ਦੀ ਉਹਨਾਂ ਦੀ ਯੋਗਤਾ ਜਿਹੜੀ ਉਹਨੂੰ ਧਾਰਨ ਕਰਨ ਦੀ ਅਸਾਮੀ ਨੂੰ ਧਾਰਨ ਕਰਨ ਦੀ ਯੋਗਤਾ ਜਿਹੜੀ ਵੱਖੋ ਵੱਖਰੀ ਹੋਵੇਗੀ, ਤਾਂ ਉਹਨਾਂ ਵਾਸਤੇ ਸਨਾਰਤਾ ਸੂਚੀ ਅਲੱਗ ਤੋਂ ਤਿਆਰ ਕੀਤੀ ਜਾਂਦੀ ਆ, ਤਾਂ ਕਿਉਂਕਿ ਉਹ ਉਹਨਾਂ ਦਾ ਕੰਮਕਾਰ ਵੱਖਰਾ ਹੁੰਦਾ, ਯੋਗਤਾ ਵੱਖਰੀ ਹੁੰਦੀ ਆ, ਤਾਂ ਉਹਨੂੰ ਇੱਕ ਇਕਾਈ ਦੇ ਰੂਪ ਵਿੱਚ ਮੰਨਿਆ ਜਾਂਦਾ ਹੈ। ਉਸ ਅਸਾਮੀ ਨੂੰ ਇੱਕ ਵੱਖਰੀ ਇਕਾਈ ਆ ਜਿਹੜੀ ਸੈਪਰੇਟ ਯੂਨਿਟ ਆ ਜਿਹੜਾ ਉਹ ਮੰਨਿਆ ਜਾਂਦਾ, ਜਿਵੇਂ ਕਿ ਉਹ ਵੱਖਰੀ ਇੱਕ ਇਕਾਈ ਹੋਊਗੀ। ਅਤੇ ਵੱਖਰੀ ਇਕਾਈ ਜਿਵੇਂ ਹੀ ਤਿਆਰ ਹੋਊਗੀ ਤਾਂ ਉਹਨਾਂ ਦਾ ਜਿਹੜਾ ਕੈਡਰ ਆ ਉਹ ਵੱਖਰਾ ਹੋ ਜਾਂਦਾ ਹੈ। ਜਿਹੜਾ ਕੈਡਰ ਆ, ਕੈਡਰ ਦੀ ਡੈਫੀਨੇਸ਼ਨ ਆ ਸਾਨੂੰ 2.9 ਦੱਸਦਾ ਹੈ। ਦੋਸਤੋ 2.15 ਹੈ ਇਹ ਸਾਨੂੰ ਦੱਸਦਾ ਦਿਨ ਦੀ ਡੈਫੀਨੇਸ਼ਨ। ਦਿਨ ਹੁੰਦਾ 24 ਘੰਟੇ ਦਾ ਇੱਕ ਦਿਨ ਹੁੰਦਾ ਜੀ। ਅਤੇ ਜਿਹੜੀ ਦਿਨ ਦੀ ਸ਼ੁਰੂਆਤ ਹੁੰਦੀ ਆ ਉਹ ਅੱਧੀ ਰਾਤ ਨੂੰ ਹੁੰਦੀ ਆ, ਅੱਧੀ ਰਾਤ ਨੂੰ ਹੀ ਸ਼ੁਰੂਆਤ ਹੁੰਦੀ ਆ ਦਿਨ ਦੀ। ਅਤੇ ਜਿਹੜਾ ਅੰਤ ਹੁੰਦਾ ਹੈ ਉਹ ਵੀ ਅੱਧੀ ਰਾਤ ਨੂੰ ਹੀ ਹੁੰਦਾ, ਅੱਧੀ ਰਾਤ ਨੂੰ ਅੰਤ ਹੁੰਦਾ ਹੈ ਦਿਨ ਦਾ ਅਤੇ ਅੱਧੀ ਰਾਤ ਨੂੰ ਹੀ ਸ਼ੁਰੂਆਤ ਹੁੰਦੀ ਆ ਦਿਨ ਦੀ। ਦਿਨ ਦੀ ਜਿਹੜੀ ਸ਼ੁਰੂਆਤ ਆ ਅੱਧੀ ਰਾਤ ਨੂੰ ਅਤੇ ਅੰਤ ਵੀ ਜਿਹੜਾ ਅੱਧੀ ਰਾਤ ਨੂੰ ਹੁੰਦਾ, ਤਾਂ ਇਹਦਾ ਸਾਨੂੰ ਲੋੜ ਕਿੱਥੇ ਪੈਂਦੀ ਆ? ਦਿਨ ਦੇ ਵਿੱਚ ਦੋਸਤੋ ਗੈਰ ਹਾਜ਼ਰੀ ਦਾ ਜਿਹੜਾ ਸਮਾਂ ਹੈ ਉਹ ਕਿਸੇ ਵੀ ਸਮੇਂ ਹੋ ਸਕਦਾ ਹੈ। ਹੁਣ ਜਿਵੇਂ ਹੀ ਤੁਸੀਂ ਦੇਖਦੇ ਕਿ ਕੁਝ ਬੰਦੇ ਜਿਹੜੇ ਨਵੇਂ ਨਿਯੁਕਤ ਹੋ ਕੇ ਵੀ ਆਉਂਦੇ, ਇਸੇ ਪ੍ਰਕਾਰ ਕੁਝ ਬੰਦੇ ਜਿਹੜੇ ਸਰਕਾਰੀ ਸੇਵਾ ਦੇ ਵਿੱਚੋਂ ਰਿਟਾਇਰ ਵੀ ਹੋ ਜਾਂਦੇ ਆ। ਰਿਟਾਇਰ ਹੋਣ ਵਾਲੇ ਹਮੇਸ਼ਾ ਜਾਂ ਤਾਂ ਉਹ 28 ਤਰੀਕ ਨੂੰ ਹੋਣਗੇ, ਜਾਂ 29 ਨੂੰ, ਜਾਂ 30 ਨੂੰ, ਜਾਂ 31 ਨੂੰ। ਕਈ ਵਾਰ ਇਹ ਵੀ ਹੁੰਦਾ ਦੋਸਤੋ ਜਿਹੜੇ ਦਿਨ ਬੰਦੇ ਨੇ ਰਿਟਾਇਰ ਹੋਣਾ ਹੁੰਦਾ ਹੈ ਉਸ ਦਿਨ ਉਹ ਦਿਨ ਆ ਜਿਹੜਾ ਹੋ ਸਕਦਾ ਕਿ ਉਹ ਸ਼ਨੀਵਾਰ ਹੋਵੇ ਜਾਂ ਫਿਰ ਐਤਵਾਰ ਵੀ ਹੋ ਸਕਦਾ ਹੈ, ਜਾਂ ਫਿਰ ਕਈ ਵਾਰ ਉਸ ਦਿਨ ਗਜ਼ਟਡ ਛੁੱਟੀ ਵੀ ਹੋ ਸਕਦੀ ਹੈ। ਕਿਉਂਕਿ ਬੰਦੇ ਨੇ ਤਾਂ 27-28 ਮਹੀਨੇ ਤੇ ਆਪਾਂ ਆਖਰੀ ਡੇਟ ਨੂੰ ਜਿਹੜਾ ਰਿਟਾਇਰ ਕਰ ਦਿੰਦੇ ਹੁੰਦੇ,
ਪਰ ਹੋ ਸਕਦਾ ਕਿ ਉਸ ਦਿਨ ਸ਼ਨੀਵਾਰ ਹੋਵੇ, ਐਤਵਾਰ ਹੋਵੇ ਜਾਂ ਫਿਰ ਗਜ਼ਟਡ ਛੁੱਟੀ ਹੋਵੇ, ਤਾਂ ਫਿਰ ਕੀ ਕਰਦਾ ਸੀ ਉਹਨੂੰ ਇੱਕ ਦਿਨ ਪਹਿਲਾਂ ਹੀ ਕਾਰਜਭਾਰ ਤੋਂ ਜਿਹੜਾ ਉਹਦਾ ਉਸ ਅਸਾਮੀ ਜਿਹੜੀ ਉਹਨੇ ਧਾਰਨ ਕੀਤੀ ਆ ਉਹ ਤੋਂ ਉਸ ਉਹਨੂੰ ਕਾਰਜਭਾਰ ਤੋਂ ਮੁਕਤ ਕਰ ਦਿੰਦੇ ਆ, ਕਾਰਜਭਾਰ ਤੋਂ ਮੁਕਤ ਕਰ ਦਿੰਦੇ ਆ ਕਿ ਉਹਦਾ ਚਾਰਜ ਆ ਜਿਹੜਾ ਵਾਪਸ ਲਿਆ ਜਾਂਦਾ ਹੈ, ਪਰ ਜਿਹੜੀ ਤਨਖਾਹ ਹੈ ਉਹਦੀ ਉਹ ਪੂਰੇ ਮਹੀਨੇ ਦੇ ਅੰਤ ਤੱਕ ਬਣਦੀ ਆ। ਉਹ ਕਿਉਂ ਬਣਦੇ? ਕਿਉਂਕਿ ਜਿਹੜਾ ਛੁੱਟੀ ਹੁੰਦੀ ਆ ਕੋਈ ਵੀ ਛੁੱਟੀ ਆ ਗਜ਼ਟਡ ਛੁੱਟੀ ਆ, ਕੋਈ ਗਜ਼ਟਡ ਛੁੱਟੀ ਆ ਜਿਵੇਂ ਸ਼ਨੀਵਾਰ ਐਤਵਾਰ ਆ ਕੇ ਕੋਈ ਗਜ਼ਟਡ ਛੁੱਟੀ ਆ, ਤਾਂ ਉਹ ਸਾਡੀ ਸੇਵਾ ਦੇ ਵਿੱਚ ਗਿਣੀ ਜਾਂਦੇ ਆ ਕਿ ਅਸੀਂ ਉਸ ਦਿਨ ਆਪਣੇ ਦਫ਼ਤਰ 'ਚ ਹਾਜ਼ਰ ਹਾਂ ਅਤੇ ਅਸੀਂ ਕੰਮ ਕਾਰ ਕਰ ਰਹੇ ਹਾਂ। ਅਤੇ ਇਸ ਤੋਂ ਇਲਾਵਾ ਜੇਕਰ ਕਿਸੇ ਕਰਮਚਾਰੀ ਦੀ ਡੈਥ ਆ, ਜਿਹੜਾ ਬੰਦੇ ਨੂੰ ਅਸੀਂ ਕਾਰਜਭਾਰ ਤੋਂ ਮੁਕਤ ਕਰਤੇ ਆ, ਕਾਰਜਭਾਰ ਮੁਕਤ ਕਰਤੇ ਆ ਮਤਲਬ ਉਹਦੀ ਉਹਨੂੰ ਕਹਿ ਦਿੱਤਾ ਵੀ ਤੂੰ ਰਿਟਾਇਰ ਹੋ ਗਿਆ ਅੱਜ, ਪਰ ਜੇਕਰ 28 ਤਰੀਕ ਨੂੰ ਰਿਟਾਇਰ ਹੋ ਕੇ ਘਰ ਚਲੇ ਗਿਆ ਪਰ ਰਾਤ ਨੂੰ 12 ਵਜੇ ਤੋਂ ਪਹਿਲਾਂ ਜੇਕਰ ਉਸ ਕਰਮਚਾਰੀ ਨਾਲ ਕੋਈ ਮਿਸ ਹੈਪਨਿੰਗ ਹੁੰਦੀ ਆ, ਤਾਂ ਜਿਹੜੇ ਉਹਦੇ ਤਰਸ ਦੇ ਆਧਾਰ 'ਤੇ ਜਿਹੜੇ ਉਹਦੇ ਆਸ਼ਰਿਤ ਆ ਉਹਨਾਂ ਨੂੰ ਤਰਸ ਦੇ ਆਧਾਰ ਉੱਤੇ ਜੋਬ ਮਿਲ ਸਕਦੀ ਆ। ਕਿਉਂਕਿ ਜਿਹੜਾ ਮਿਲਦੀ ਕਿਉਂ ਆ? ਕਿਉਂਕਿ ਅਸੀਂ ਉਸ ਦਿਨ ਨੂੰ ਉਹਨੂੰ ਸੇਵਾ ਦੇ ਵਿੱਚ ਮੰਨਦੇ ਹਾਂ ਅੱਧੀ ਰਾਤ ਦੇ ਤੱਕ ਜਦੋਂ ਤੱਕ ਅਗਲੇ ਦਿਨ ਦੀ ਸ਼ੁਰੂਆਤ ਨਹੀਂ ਹੋ ਜਾਂਦੀ ਹੈਗੀ। 2:35 ਆ ਜਿਹੜਾ 2:35 ਆ ਇਹ ਸਾਨੂੰ ਦੱਸਦਾ ਲੀਨ ਬਾਰੇ। ਲੀਨ ਕੀ ਹੁੰਦਾ ਹੈ? ਲੀਨ ਦੋਸਤੋ ਇੱਕ ਪ੍ਰਕਾਰ ਦਾ ਖਿਤਾਬ ਹੁੰਦਾ ਹੈ ਜਿਹੜਾ ਸਾਨੂੰ ਕਿਸੇ ਅਸਾਮੀ ਨੂੰ ਧਾਰਨ ਕਰਨ ਤੇ ਪ੍ਰਾਪਤ ਹੁੰਦਾ ਹੈ। ਖਿਤਾਬ ਹੁੰਦਾ ਹੈ ਸਾਡਾ ਹੱਕ ਹੁੰਦਾ ਹੈ। ਲੀਨ ਤੋਂ ਭਾਵ ਸਾਡਾ ਖਿਤਾਬ ਹੁੰਦਾ ਹੈ, ਹੱਕ ਹੁੰਦਾ ਹੈ। ਜਿਵੇਂ ਹੀ ਕੋਈ ਸਰਕਾਰੀ ਕਰਮਚਾਰੀ ਛੁੱਟੀ ਉੱਤੇ ਚਲੇ ਜਾਂਦਾ ਹੈ, ਛੁੱਟੀ ਤੋਂ ਆਉਣ ਤੋਂ ਬਾਅਦ ਉਹ ਜਿਸ ਵੀ ਅਸਾਮੀ ਉੱਤੇ ਤੋਂ ਛੁੱਟੀ ਉੱਤੇ ਗਿਆ ਹੁੰਦਾ ਹੈ ਦੁਬਾਰਾ ਉਹਨੇ ਮੁੜ ਕੇ ਆਉਣਾ, ਉਸ ਅਸਾਮੀ ਉੱਤੇ ਹੀ ਹਾਜ਼ਰ ਹੋਣਾ ਹੁੰਦਾ ਹੈ। ਉਹ ਕਿਉਂ ਹੁੰਦਾ ਹੈ? ਕਿਉਂਕਿ ਉਹਨੂੰ ਲੀਨ ਪ੍ਰਾਪਤ ਹੁੰਦਾ ਉਸ ਅਸਾਮੀ ਦਾ। ਲੀਨ ਮਤਲਬ ਉਸ ਅਸਾਮੀ ਨੂੰ ਉਹਨੇ ਧਾਰਨ ਕੀਤੇ, ਉਸ ਅਸਾਮੀ ਦਾ ਉਹਦੇ ਕੋਲ ਖਿਤਾਬ ਆ, ਹੱਕ ਆ। ਉਸਦੀ ਵਜ੍ਹਾ ਕਰਕੇ ਉਹ ਜਿਸ ਅਸਾਮੀ ਤੋਂ ਉਹ ਛੁੱਟੀ ਉੱਤੇ ਗਿਆ ਹੈ ਉਸੀ ਅਸਾਮੀ ਉੱਤੇ ਉਹ ਆ ਕੇ ਹਾਜ਼ਰ ਹੁੰਦਾ। ਇਸੇ ਪ੍ਰਕਾਰ ਇੱਕ ਕਰਮਚਾਰੀ ਹੈ ਜਿਹੜਾ ਯੋਗ ਪ੍ਰਣਾਲੀ ਰਾਹੀਂ ਇੱਕ ਵਿਭਾਗ 'ਚੋਂ ਦੂਜੇ ਵਿਭਾਗ ਦੇ ਵਿੱਚ ਜਾਂਦਾ ਹੈ, ਜੇਕਰ ਉਹ ਦੂਜੇ ਵਿਭਾਗ ਦੇ ਵਿੱਚ ਉਹਨੂੰ ਸਹੀ ਮਹਿਸੂਸ ਨਹੀਂ ਹੁੰਦਾ, ਦੁਬਾਰਾ ਉਹ ਆਪਣੇ ਪਿਤਰੀ ਵਿਭਾਗ ਦੇ ਵਿੱਚ ਆਉਣਾ ਚਾਹੁੰਦਾ ਹੈ, ਤਾਂ ਉੱਥੇ ਵੀ ਜਿਹੜਾ ਲੀਨ ਦਾ ਕੰਸੈਪਟ ਦਾ ਕੰਮ ਕਰਦਾ ਹੈ। ਅਤੇ ਜਿਹੜੀ ਤੁਹਾਡੀ ਪੇ ਪ੍ਰੋਟੈਕਟ ਹੁੰਦੀ ਆ, ਸੈਲਰੀ ਪ੍ਰੋਟੈਕਟ ਹੁੰਦੀ ਆ, ਉਹ ਵੀ ਲੀਨ ਦੀ ਵਜ੍ਹਾ ਕਰਕੇ ਹੁੰਦੀ ਆ। ਕਿਉਂਕਿ 2:35 ਆ ਜਿਹੜਾ ਸਾਨੂੰ ਕੁਝ ਅਸਾਮੀ ਜਿਹੜੀ ਧਾਰਨ ਕੀਤੀ ਹੁੰਦੀ ਆ ਉਹਦੇ ਹੱਕ ਜਾਂ ਸਾਨੂੰ ਕਿਤਾਬ ਆ ਜਿਹੜੇ ਉਹ ਦਿੰਦਾ ਹੈ। ਦੋਸਤੋ 2:50 ਹੈ ਇਹ ਸਾਨੂੰ ਦੱਸਦਾ ਹੈ ਕਿ ਪਬਲਿਕ ਟਰਾਂਸਪੋਰਟ ਆ ਉਹ ਕੀ ਹੁੰਦਾ ਹੈ, ਜਾਣੀ ਕਿ ਜਿਹੜੇ ਲੋਕ ਵਾਹਨ ਉਹ ਕੀ ਹੁੰਦੇ ਆ। ਲੋਕ ਵਾਹਨ ਜਿਵੇਂ ਕਿ ਰੇਲ ਗੱਡੀ ਹੋ ਗਈ, ਆਵਾਜਾਈ ਦੇ ਦੋਸਤੋ ਬਹੁਤ ਸਾਰੇ ਜਿਹੜੇ ਸਾਧਨ ਆ, ਰੇਲ ਗੱਡੀ ਹੋ ਗਈ, ਬੱਸ ਹੋ ਗਈ, ਸਾਡੀ ਨਿੱਜੀ ਕਾਰ ਹੋ ਗਈ, ਸਕੂਟਰ ਹੋ ਗਿਆ, ਮੋਟਰਸਾਈਕਲ ਹੋ ਗਿਆ ਜਾਂ ਬਾਈਕ ਹੋ ਗਈ, ਜੋ ਵੀ ਸਕੂਟਰ ਮੋਟਰਸਾਈਕਲ ਸਾਡੇ ਆਪਣੇ ਸਾਈਕਲ ਹੋ ਗਏ, ਹੋਰ ਵੀ ਜਿਹੜੇ ਬਹੁਤ ਸਾਰੇ ਸਾਧਨ ਆ ਜਿਹੜੇ ਇਹ ਆਵਾਜਾਈ ਦੇ ਸਾਧਨ ਆ। ਪਰ ਲੋਕ ਵਾਹਨ ਕਿਹੜਾ ਹੁੰਦਾ ਹੈ? ਲੋਕ ਵਾਹਨ ਦੀ ਜਿਹੜੀ ਵਿਸ਼ੇਸ਼ਤਾ ਹੁੰਦੀ ਆ, ਇੱਕ ਤਾਂ ਉਹ ਨਿਰਧਾਰਤ ਰੂਟ ਦੇ ਉੱਤੇ ਚੱਲਦੇ ਆ, ਪਰ ਇਹ ਜ਼ਰੂਰੀ ਨਹੀਂ ਹੈਗਾ ਕਿ ਜਿਹੜਾ ਉਹਨਾਂ ਦਾ ਜਿਹੜਾ ਸਮਾਂ ਹੈ ਉਹ ਨਿਰਧਾਰਤ ਹੋਵੇ। ਇਹ ਨਹੀਂ ਹੈਗਾ ਕਿ ਕੋਈ ਵੀ ਉਹ 8 ਵਜੇ ਚੱਲੀ ਜਾਵੇ, 9 ਵਜੇ ਪਹੁੰਚੂਗੀ, ਜਾਂ 9 ਵਜੇ ਚੱਲਣਾ ਸੀ ਉਹਨੇ ਉਹ 10 ਵਜੇ ਚੱਲ ਪਈ ਜਾਵੇਗੀ। ਉਹਨਾਂ ਦਾ ਸਮਾਂ ਨਿਰਧਾਰਤ ਹੋਵੇ ਬੇਸ਼ੱਕ ਨਾ ਹੋਵੇ, ਪਰ ਜਿਹੜਾ ਲੋਕ ਵਾਹਨ ਆ ਉਹਦਾ ਜਿਹੜਾ ਰੂਟ ਆ ਉਹ ਨਿਰਧਾਰਤ ਹੁੰਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਕੋਈ ਬੰਦਾ ਕਹਿੰਦਾ ਕੋਈ ਪਬਲਿਕ ਕਹਿੰਦੀ ਆ ਤਾਂ ਕੀ ਆ, ਪਬਲਿਕ ਦੇ ਕਹਿਣ ਤੇ ਰੂਟ ਆ ਜਿਹੜਾ ਉਹ ਬਦਲਿਆ ਨਹੀਂ ਜਾਂਦਾ।
ਬਦਲਿਆ ਨਹੀਂ ਜਾਂਦਾ। ਇੱਕ ਤਾਂ ਜਿਹੜੇ ਲੋਕ ਵਾਹਨ ਹੁੰਦੇ ਆ ਪਬਲਿਕ ਟਰਾਂਸਪੋਰਟ ਆ, ਇੱਕ ਨਿਰਧਾਰਤ ਰੂਟ ਤੇ ਚੱਲਦੇ ਆ, ਇੱਕ ਕਿਸੇ ਵੀ ਵਿਅਕਤੀ ਦੇ ਕਹਿਣ ਤੇ ਉਹਨਾਂ ਦਾ ਜਿਹੜਾ ਰੂਟ ਆ ਚੇਂਜ ਨਹੀਂ ਹੁੰਦਾ। ਹੁਣ ਜਿਹੜੀ ਰੇਲ ਗੱਡੀ ਹੁੰਦੀ ਆ, ਬੱਸ ਹੁੰਦੀ ਆ, ਜਾਂ ਹਵਾਈ ਜਹਾਜ਼ ਲਾ ਲਓ ਤੁਸੀਂ, ਇਹ ਕਿਸੇ ਦੇ ਕਹਿਣ ਉੱਤੇ, ਇਹਨਾਂ ਦੇ ਜਿਹੜਾ ਕਿਸੇ ਵੀ ਵਿਅਕਤੀ ਦੇ ਕਹਿਣ ਉੱਤੇ ਇੱਕ ਤਾਂ ਇਹਨਾਂ ਦਾ ਨਿਰਧਾਰਤ ਰੂਟ ਹੁੰਦਾ ਹੈ, ਰੇਲ ਗੱਡੀ ਬੱਸ ਜਹਾਜ਼, ਇਹਨਾਂ ਦਾ ਇੱਕ ਤਾਂ ਨਿਰਧਾਰਤ ਰੂਟ ਹੁੰਦਾ ਹੈ ਤੇ ਕਿਸੇ ਦੇ ਵੀ ਕਹਿਣ ਉੱਤੇ ਇਹਨਾਂ ਦਾ ਜਿਹੜਾ ਰੂਟ ਆ ਉਹ ਚੇਂਜ ਨਹੀਂ ਕੀਤਾ ਜਾਂਦਾ। ਜਿਵੇਂ ਕਿ ਸਾਡੀ ਕਾਰ ਆ, ਮੈਂ ਜਿਵੇਂ ਫਤਿਹਗੜ੍ਹ ਸਾਹਿਬ ਤੋਂ ਸਮਝ ਲਓ ਚੰਡੀਗੜ੍ਹ ਆਉਣਾ ਹੈ, ਤਾਂ ਮੈਂ ਇਹ ਵੀ ਹੋ ਸਕਦਾ ਕਿ ਰਸਤੇ ਵਿੱਚ ਨੂੰ ਮਰੀਡੇ 'ਚ ਚਲੇ ਜਾਵਾਂ ਤਾਂ ਕਿਸੇ ਹੋਰ ਪਾਸੇ ਨੂੰ ਵੀ ਚਲੇ ਜਾਵਾਂ। ਸਕੂਟਰ ਦਾ ਨਾਲ ਵੀ ਇੱਦਾਂ ਕਰ ਸਕਦੇ ਆਪਾਂ, ਮੋਟਰਸਾਈਕਲ ਨਾਲ ਵੀ ਇੱਦਾਂ ਕਰ ਸਕਦੇ ਹਾਂ। ਆਪਾਂ ਇੱਕ ਨਿਰਧਾਰਤ ਰੂਟ 'ਤੇ ਨਹੀਂ ਚੱਲਦੇ, ਉਹਦੇ ਨਾਲ ਕਦੇ ਆਪਾਂ ਕਿਸੇ ਹੋਰ ਪਾਸੇ ਨੂੰ ਚਲੇ ਗਏ, ਕਿਸੇ ਹੋਰ ਪਾਸੇ ਨੂੰ ਚਲੇ ਗਏ। ਤਾਂ ਇਸ ਪ੍ਰਕਾਰ ਤੁਸੀਂ ਜਾਣ ਸਕਦੇ ਕਿ ਜਿਹੜਾ ਬੱਸ, ਰੇਲ ਗੱਡੀ ਜਾਂ ਜਹਾਜ਼ ਆ, ਇਹ ਨਿਰਧਾਰਤ ਰੂਟ ਉੱਤੇ ਚੱਲਦੇ ਹਨ ਤਾਂ ਇਹਨਾਂ ਦਾ ਰੂਟ ਨਹੀਂ ਬਦਲਿਆ ਜਾਂਦਾ। ਕੋਈ ਹੋਰ ਚੀਜ਼ ਵੀ ਹੋ ਸਕਦਾ, ਕੋਈ ਹੋਰ ਜਿਹੜਾ ਆਵਾਜਾਈ ਦਾ ਜਿਹੜਾ ਸਾਧਨ ਆ ਉਹ ਵੀ ਹੋ ਸਕਦਾ ਹੈ, ਕੋਈ ਇੱਕ ਨਿਰਧਾਰਤ ਰੂਟ 'ਤੇ ਚੱਲਦਾ ਹੋਵੇ। ਜਿਵੇਂ ਹੀ ਉਹ ਨਿਰਧਾਰਤ ਰੂਟ 'ਤੇ ਚੱਲੇਗਾ ਅਤੇ ਉਹਦੇ ਵਿੱਚ ਪਬਲਿਕ ਯਾਤਰਾ ਕਰੇਗੀ ਤਾਂ ਉਹ ਲੋਕ ਵਾਹਨ ਹੋਵੇਗਾ। ਇਹ ਸਾਨੂੰ 2.50 ਕਹਿੰਦਾ ਹੈ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਕਿ ਅੱਜ ਕੱਲ੍ਹ ਸਰਕਾਰੀ ਸੇਵਾ ਦੇ ਵਿੱਚ ਬਹੁਤ ਸਾਰੇ ਨਵੇਂ ਮੁਲਾਜ਼ਮ ਆ ਰਹੇ ਹਾਂ, ਤਾਂ ਉਹਨਾਂ ਦੇ ਮਨ 'ਚ ਹਮੇਸ਼ਾ ਇੱਕ ਡਰ ਪੈਦਾ ਕੀਤਾ ਗਿਆ ਕਿ ਜਿਹੜਾ ਪਰਖ ਕਾਲ ਆ ਉਹ ਕੀ ਹੋਊਗਾ, ਪਤਾ ਨਹੀਂ ਕੀ ਹੋਊਗਾ। ਉਹ ਬਹੁਤ ਜ਼ਿਆਦਾ ਜਿਹੜਾ ਸਭ ਤੋਂ ਜ਼ਿਆਦਾ ਜੇ ਡਰਦੇ ਆ ਤਾਂ ਉਹਨਾਂ ਵਾਸਤੇ ਮਨ ਦੇ ਵਿੱਚ ਇਹ ਆ ਕਿ ਪਰਖ ਕਾਲ ਪਤਾ ਨਹੀਂ ਕੀ ਹੋਊਗਾ। ਪਰਖ ਕਾਲ ਦਾ ਦੋਸਤੋ ਕੀ ਮਤਲਬ ਹੁੰਦਾ? ਪਰਖ ਕਾਲ ਤੋਂ ਮਤਲਬ ਹੁੰਦਾ ਕਿਸੇ ਵੀ ਜੋ ਵੀ ਅਸੀਂ ਅਸਾਮੀ ਧਾਰਨ ਕੀਤੀ ਆ ਕਿ ਅਸੀਂ ਉਸ ਕੰਮ ਕਰਨ ਦੇ ਲਾਇਕ ਹੈਗੇ ਹਾਂ, ਸਾਡਾ ਕੰਮ ਕਾਰ ਦੇਖਣਾ ਹੁੰਦਾ ਹੈ ਕਿ ਅਸੀਂ ਜ਼ਿੰਮੇਵਾਰ ਵੀ ਹੈਗੇ ਹਾਂ, ਕਿ ਅਸੀਂ ਜ਼ਿੰਮੇਵਾਰੀ ਵੀ ਲੈ ਸਕਦੇ ਹਾਂ ਕੰਮ ਕਾਰ ਦੀ, ਕਿਤੇ ਅਸੀਂ ਰਿਸ਼ਵਤਖੋਰੀ ਤਾਂ ਨਹੀਂ ਕਰਦੇ ਹੈਗੇ। ਸਾਡੀ ਕੰਮ ਕਰਨ ਦੀ ਐਫੀਸ਼ੀਐਂਸੀ ਕੀ ਆ? ਅਸੀਂ ਨਸ਼ੇ ਤਾਂ ਨਹੀਂ ਕਰਦੇ ਹੈਗੇ, ਜਾਂ ਫਿਰ ਸਾਡਾ ਪਬਲਿਕ ਦੇ ਨਾਲ ਵਤੀਰਾ ਕਿੱਦਾਂ ਦਾ ਹੈ? ਸਾਡਾ ਅਫਸਰਾਂ ਦੇ ਨਾਲ ਵਤੀਰਾ ਕਿੱਦਾਂ ਦਾ ਹੈ? ਇੱਦਾਂ ਦੇ ਹੋਰ ਕਈ ਕੰਮ ਹੁੰਦੇ ਆ ਜਿਹੜੇ ਅਸੀਂ ਦੇਖਣੇ ਹੁੰਦੇ ਆ ਕਿ ਉਸ ਪਰਖ ਕਾਲ ਦੇ ਸਮੇਂ ਦੌਰਾਨ ਹੀ ਅਸੀਂ ਤੁਹਾਡਾ ਇਹ ਚੀਜ਼ਾਂ ਜਿਹੜੀਆਂ ਨੋਟ ਕਰਨੀਆਂ ਹੁੰਦੀਆਂ, ਤਾਂ ਕਰਕੇ ਪਰਖ ਕਾਲ ਦਾ ਜਿਹੜਾ ਸਮਾਂ ਨਿਰਧਾਰਿਤ ਕੀਤਾ ਜਾਂਦਾ ਹੈ। ਸ਼ੁਰੂ ਤੋਂ ਹੀ ਦੋਸਤੋ ਜਿਹੜਾ ਪਰਖ ਕਾਲ ਦਾ ਸਮਾਂ ਹੈ ਉਹ 2 ਸਾਲ ਦਾ ਰਿਹਾ ਹੈ। ਜਿਵੇਂ ਕਿ ਅੱਜ ਕੱਲ੍ਹ ਜਿਹੜਾ ਪਰਖ ਕਾਲ ਦਾ ਸਮਾਂ ਉਹ 3 ਸਾਲ ਦਾ ਹੈ। ਪਹਿਲਾਂ ਕੀ ਹੁੰਦਾ ਸੀ, ਪਰਖ ਕਾਲ ਸਮੇਂ ਦੇ ਦੌਰਾਨ ਜਿਹੜੀ ਪੂਰੀ ਸੈਲਰੀ ਪ੍ਰਾਪਤ ਹੁੰਦੀ ਸੀ, ਹਰ ਪ੍ਰਕਾਰ ਦਾ ਸਾਨੂੰ ਭੱਤਾ ਪ੍ਰਾਪਤ ਹੁੰਦਾ ਸੀ। 15-15 ਦਾ ਪੱਤਰ ਆ ਜਿਹੜਾ ਦੋਸਤੋ, ਉਹ ਸਰਕਾਰੀ ਮੁਲਾਜ਼ਮਾਂ ਵਾਸਤੇ ਇੱਕ ਕਾਲ ਆ, ਕਿਉਂਕਿ ਇਹਦੇ ਦੌਰਾਨ ਹਰ ਪ੍ਰਕਾਰ ਦੇ ਤੁਹਾਡੇ ਭੱਤੇ ਬੰਦ ਕਰਤੇ ਸੀ ਤੇ ਜਿਹੜੀ ਇੱਕ ਨਿਗੂਣੀ ਤਨਖਾਹ ਹੈ ਬਿਲਕੁਲ ਏ ਉਹ ਤੁਹਾਨੂੰ ਦੇਣੀ ਸਟਾਰਟ ਕਰ ਦਿੱਤੀ ਗਈ ਸੀ ਪਰਖ ਕਾਲ ਦੇ ਸਮੇਂ ਦੌਰਾਨ। ਤੇ ਪਰਖ ਕਾਲ ਦਾ ਜਿਹੜਾ ਸਮਾਂ ਤੁਹਾਡਾ ਉਹਦੇ ਸੰਬੰਧੀ ਤੁਹਾਡੀ ਸੇਵਾ ਦੇ ਵਿੱਚ ਵੀ ਨਹੀਂ ਸੀ ਗਿਣਿਆ ਜਾਂਦਾ ਇਹ ਪੱਤਰ ਦੇ ਅਨੁਸਾਰ, ਪਰ ਬਾਅਦ ਵਿੱਚ ਸਰਕਾਰ ਨੂੰ ਝੁਕਣਾ ਪਿਆ ਤੇ ਤੁਹਾਡਾ ਜਿਹੜਾ ਬਹੁਤ ਜ਼ਿਆਦਾ ਉਹਦੇ ਵਿੱਚ ਸਹੂਲਤਾਂ ਕੀਤੀਆਂ, ਪੱਤੇ ਬੰਦ ਕਰਤੇ ਸੀ, ਨਿਗੂਣੀ ਤਨਖਾਹ ਦਿੱਤੀ ਸੀ, ਪਰ ਉਹ ਤੋਂ ਬਾਅਦ ਫਿਰ ਤੁਹਾਨੂੰ ਸਰਕਾਰ ਨੇ ਜਿਹੜਾ ਪਰਖ ਕਾਲ ਦਾ ਸਮਾਂ 2 ਸਾਲ ਤੋਂ ਵਧਾ ਕੇ ਜਿਹੜਾ 3 ਸਾਲ ਦਾ ਕਰਤਾ। ਤੇ ਜਿਵੇਂ ਕਿ ਅੱਜ ਕੱਲ੍ਹ ਜਿਹੜੀ ਸੈਲਰੀ ਦਿੱਤੀ ਜਾਂਦੀ ਆ ਉਹ ਘੱਟੋ ਘੱਟ 18,000 ਦੇ ਰਹੀ ਆ ਅੱਜ ਕੱਲ੍ਹ। ਪਹਿਲਾਂ ਜਿਹੜੇ ਜਿਹਨਾਂ ਉੱਤੇ 2 ਸਾਲ ਦਾ ਸੀ ਜਾਂ 3 ਸਾਲ ਦਾ ਸੀ, ਉਸ ਸਮੇਂ ਕਿਆ ਮਿਲਦਾ ਸੀ ਤੁਹਾਨੂੰ, ਜਾਂ ਤਾਂ ਜਿਹੜਾ ਤੁਹਾਡਾ ਸਕੇਲ ਸੀ ਉਹਦਾ ਸ਼ੁਰੂਆਤੀ ਜੇ ਦਿੱਤਾ ਜਾਂਦਾ ਸੀ, ਉਹ ਸ਼ੁਰੂਆਤੀ ਜਿਹੜਾ ਸਕੇਲ ਦਾ ਉਹ ਇੰਨਾ ਜ਼ਿਆਦਾ ਘੱਟ ਸੀ ਕਿ ਉਹ ਡੀ ਸੀ ਰੇਟ ਤੋਂ ਵੀ ਘੱਟ ਸੀ। ਅਤੇ ਡੀ ਸੀ ਰੇਟ ਕਿੰਨਾ ਸੀ? ਮੈਕਸੀਮਮ 10 ਜਾਂ 11,000 ਸੀ, ਕਿਤੇ 10, 11, 12 ਇੱਥੇ ਕੁ ਤੱਕ ਮੈਕਸੀਮਮ ਸੀ ਜ਼ੋਰ ਲਾ ਕੇ, ਇਹ ਤੋਂ ਜ਼ਿਆਦਾ ਕਿਤੇ ਵੀ ਨਹੀਂ ਸੀਗਾ। ਇੱਥੇ ਜਿਹੜਾ ਰੱਜ ਕੇ ਸ਼ੋਸ਼ਣ ਕੀਤਾ ਗਿਆ। ਪਰ ਹੁਣ ਜਿਹੜੇ ਨਵੇਂ ਮੁਲਾਜ਼ਮ ਆ ਰਹੇ ਆ ਉਹਨਾਂ ਨੂੰ ਘੱਟੋ ਘੱਟ 18,000 ਮਿਲ ਰਹੀ ਆ, ਅਤੇ ਉਹਨਾਂ ਦਾ ਜਿਹੜਾ ਇੱਕ ਮੇਨ ਕੰਸੈਪਟ ਹੁੰਦਾ ਕਿ ਅਸੀਂ ਛੁੱਟੀ ਕਿਹੜੀ ਲੈ ਸਕਦੇ ਹਾਂ। ਤੁਸੀਂ ਦੋਸਤੋ ਹਰ ਪ੍ਰਕਾਰ ਦੀ ਛੁੱਟੀ ਲੈ ਸਕਦੇ ਹਾਂ, ਤੁਸੀਂ ਇੱਕ ਸਰਕਾਰੀ ਮੁਲਾਜ਼ਮ ਆ, ਕੋਈ ਨਹੀਂ ਰੋਕਦਾ ਤੁਹਾਨੂੰ, ਹਰ ਪ੍ਰਕਾਰ ਦੀ ਤੁਹਾਨੂੰ ਛੁੱਟੀ ਅਵੇਲੇਬਲ ਆ।
ਸਿਰਫ ਇੱਕ ਤੁਹਾਡੀ ਜਿਹੜੀ ਇਸ ਸਮੇਂ ਜਿਹੜੀ ਸੈਲਰੀ ਆ 3 ਸਾਲ ਆ ਉਹ ਘੱਟ ਆ ਤੇ ਤੁਹਾਡੇ ਜਿਹੜੇ ਭੱਤੇ ਆ ਸੈਲਰੀ ਉੱਤੇ ਉਹ ਮਿਲਣ ਯੋਗ ਨਹੀਂ ਹੈਗੇ। ਬਾਕੀ ਹਰ ਇੱਕ ਫੈਸਿਲਿਟੀ ਕੋਈ ਛੁੱਟੀ ਆ ਕਿਸੇ ਵੀ ਪ੍ਰਕਾਰ ਦੀ ਵੀ ਆ ਜਿਹੜੀ ਛੁੱਟੀ ਆ ਉਹ ਤੁਹਾਨੂੰ ਮਿਲਣ ਯੋਗ ਆ ਡਿਊਰਿੰਗ ਪਰਮਿਸ਼ਨ। ਇੱਕ ਹੋਰ ਆਉਂਦਾ ਜੀ ਪਰਮਿਸ਼ਨ ਦੇ ਦੌਰਾਨ ਛੁੱਟੀ ਦੇ ਵਾਸਤੇ ਜੇਕਰ ਤੁਸੀਂ 6 ਮਹੀਨੇ ਤੋਂ ਜ਼ਿਆਦਾ ਕੋਈ ਵੀ ਛੁੱਟੀ ਲੈ ਲੈਂਦੇ ਆ ਜਿਹੜੀ ਛੁੱਟੀ ਤੁਹਾਡੀ ਕੁਆਲੀਫਾਈਂਗ ਸਰਵਿਸ ਦੇ ਵਿੱਚ ਸ਼ਾਮਿਲ ਹੋਣੀ ਕੁਆਲੀਫਾਈਂਗ ਸਰਵਿਸ ਗਿਣੀ ਜਾਂਦੀ ਹੈ ਛੁੱਟੀ ਜਿਹੜੀ ਇੱਕ ਜਿਹੜੀ EOL ਐਕਸਟਰਾ ਆਰਡੀਨਰੀ ਲੀਵ ਹੁੰਦੀ ਹੈ ਜਿਹੜੀ ਉਹ ਜਿਹੜੀ ਤੁਹਾਡੀ ਹਮੇਸ਼ਾ ਪ੍ਰਵੇਸ਼ਨ ਨੂੰ ਅੱਗੇ ਕਰੂਗੀ ਭਾਵੇਂ ਤੁਸੀਂ 1 ਦਿਨ ਦੀ ਲੈ ਲਓ 2 ਦਿਨ ਦੀ ਲੈ ਲਓ ਜੇ ਤੁਸੀਂ 1 ਦਿਨ ਦੀ ਲਈ ਹੈ ਚਾਹੇ 2 ਦਿਨ ਦੀ ਕੋਈ ਵੀ ਛੁੱਟੀ ਹੈ ਜਿਹੜੀ ਕੁਆਲੀਫਾਈਂਗ ਸਰਵਿਸ ਦੇ ਵਿੱਚ ਗਿਣੀ ਜਾਣੀ ਸੀ ਤੁਸੀਂ 6 ਮਹੀਨੇ ਤੱਕ ਛੁੱਟੀ ਲੈ ਰਹੇ ਆ ਤਾਂ ਤੁਹਾਡਾ ਪ੍ਰਵੇਸ਼ਨ ਆ ਜਿਹੜਾ ਅੱਗੇ ਐਕਸਟੈਂਡ ਨਹੀਂ ਹੋਵੇਗਾ। ਪਰ ਇੱਥੇ ਆ ਕੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਆ ਉਹਨਾਂ ਦੀ ਇੱਕ ਹੋਰ ਦਿੱਕਤ ਆਉਂਦੀ ਆ ਇਹ ਜਿਹੜੀ ਦਿੱਕਤ ਆਉਂਦੀ ਆ ਕਿਹਨੂੰ ਆਉਂਦੀ ਆ ਜਿਹੜੇ ਇੱਕ ਤਾਂ ਮੈਡੀਕਲ ਆਧਾਰ 'ਤੇ ਛੁੱਟੀ ਲੈਂਦੇ ਆ ਕਿਉਂਕਿ ਮੈਡੀਕਲ ਆਧਾਰ 'ਤੇ ਕੋਈ ਵੀ ਛੁੱਟੀ ਲੈਂਦੇ ਆ ਉਹ ਸੇਵਾ ਦੇ ਵਿੱਚ ਗਿਣੀ ਜਾਂਦੀ ਹੈ। ਇੱਕ ਜਿਹੜੇ ਫੀਮੇਲ ਕਰਮਚਾਰੀ ਆ ਉਹ ਮੈਟਰਨਿਟੀ ਲੀਵ ਲੈਂਦੇ ਆ ਪੁਰਖਤਾ ਛੁੱਟੀ ਮੈਟਰਨਿਟੀ ਲੀਵ ਲੈਂਦੇ ਮੈਟਰਨਿਟੀ ਛੁੱਟੀ ਲੈਂਦੇ ਤਾਂ ਇੱਥੇ ਇਹਨਾਂ ਦੇ ਵਿੱਚ ਕਨਫਿਊਜ਼ਨ ਹੁੰਦੀ ਹੈ ਕਿਉਂਕਿ 180 ਦਿਨ ਦੀ ਛੁੱਟੀ ਹੁੰਦੀ ਆ 180 ਦਿਨ ਦੀ ਤਾਂ ਛੁੱਟੀ ਲੈ ਲਈ ਇਹਨਾਂ ਨੇ ਮੈਟਰਨਿਟੀ ਲੀਵ ਉਹ ਤੋਂ ਇਲਾਵਾ ਜੇਕਰ ਇਹਨਾਂ ਵੱਲੋਂ ਫੀਮੇਲ ਕਰਮਚਾਰੀਆਂ ਵੱਲੋਂ ਜੇਕਰ ਕਿਸੇ ਨੇ ਵੀ ਕੋਈ 5 ਦਿਨ ਦੀ 10 ਦਿਨ ਦੀ ਜਾਂ 20 ਦਿਨ ਦੀ ਜਿੰਨੇ ਦਿਨ ਦੀ ਵੀ ਅਰਨ ਲੀਵ ਲਈ ਆ ਜਾਂ ਕੋਈ ਹੋਰ ਅਰਨ ਲੀਵ ਜਾਂ ਕੋਈ ਹੋਰ ਛੁੱਟੀ ਲਈ ਆ ਜਿਹੜੀ ਤੁਹਾਡੀ ਕੁਆਲੀਫਾਈਂਗ ਸੇਵਾ ਦੇ ਵਿੱਚ ਗਿਣੀ ਜਾਣੀ ਸੀ 19 ਦਿਨ ਹੀ ਤੁਹਾਡਾ ਜਿਹੜਾ ਪ੍ਰਵੇਸ਼ਨ ਅੱਗੇ ਵੱਧ ਜੂਗਾ। ਪਰ ਇੱਥੇ ਹੀ ਜੇਕਰ ਤੁਸੀਂ ਆਪਣਾ ਪ੍ਰਵੇਸ਼ਨ ਐਕਸਟੈਂਡ ਨਹੀਂ ਕਰਵਾਉਣਾ ਚਾਹੁੰਦੇ ਤਾਂ ਮੈਂ ਤੁਹਾਨੂੰ ਸਲਾਹ ਦਿਆਂਗਾ ਕਿ 180 ਦਿਨ ਦੀ ਛੁੱਟੀ ਹੁੰਦੀ ਆ ਤੁਸੀਂ ਜਿਹੜੀ ਛੁੱਟੀ ਹੈ 180 ਦਿਨ ਦੀ ਨਾ ਲਵੋ ਤੁਸੀਂ ਇਹ ਛੁੱਟੀ 160 ਦਿਨ ਦੀ ਲੈ ਲਓ 65 ਦੀ ਲੈ ਲਓ 165 ਦਿਨ ਦੀ ਥੋੜ੍ਹਾ ਜਿਹਾ ਮਾਰਜਨ ਰੱਖ ਕੇ ਚਲੋ ਤਾਂ ਕਿ ਤੁਹਾਡਾ ਜਿਹੜਾ ਪ੍ਰਵੇਸ਼ਨ ਆ ਜੇਕਰ ਤੁਹਾਨੂੰ ਕੋਈ ਅੱਗੇ ਜਾ ਕੇ ਕਿਸੇ ਸਮੇਂ ਵੀ ਛੁੱਟੀ ਦੀ ਜ਼ਰੂਰਤ ਪੈਂਦੀ ਆ ਜਿਵੇਂ ਕੋਈ ਅਰਨ ਲੀਵ ਹੋ ਗਈ ਕੋਈ ਹੋਰ ਜਿਹੜੀ ਛੁੱਟੀ ਦੀ ਜ਼ਰੂਰਤ ਪੈਂਦੀ ਆ ਤਾਂ ਤੁਸੀਂ ਉਹ ਛੁੱਟੀ ਲੈ ਸਕੋ ਕਦੇ ਵੀ ਆ 180 ਦਿਨ ਦੀ ਛੁੱਟੀ ਨਾ ਲਵੋ ਕਿਉਂਕਿ ਇਹਦੇ ਨਾਲ ਤੁਹਾਡਾ ਜਿਹੜਾ ਪ੍ਰਵੇਸ਼ਨ ਆ ਐਕਸਟੈਂਡ ਹੋਣ ਦਾ ਖਤਰਾ ਰਹੇਗਾ। ਧੰਨਵਾਦ ਦੋਸਤੋ।